सलाम मालिक चौदन का सदका हाजरीन दा सफ़े मजलूम ते तुर आया कदम कदम इबादत अजीम शुमार मासूम दा फरमान है अगर चाली बंदे रल के कें दुआ ते आमीन आखें मालिक आदे में दुआ रद नहीं करदा ढेर सारे बैठे हो रल के आमीन आखे मालिक जितने सफ़े हुसैन ते आए मालिक इन दे घर ते रहमत दा नज़ूर फरमा इन दे मरहूमीन दे दर्जात बुलंद फरमा मालिक बानियान दा खर्च अखराजात अपनी बरगाह च मंजूर ते मकबूल फरमा मालिक जो मरीजन शिफाए कामल व आजला नसीब फरमा मालिक जो सफ़र चैन उन्हों का सफ़र बेखतर फरमा जेडे औलाद वास्ते सिकदन सैण दी उजड़ी झोली दा सदका हयातियां ले मातमी पुत्र नसीब फरमा मालिक जो मकरूज हैं उन्हों का गायब तो कर्ज अदा फरमा मालिक जेड़े जेड़े भेण ते भिरा दी जवारी वास्ते सिकदन मालिक अज दे नहीं दा सदका उस वक्त तक मौत न दे जब तक भेण ते भिरा दा जवार न बना मालिक पहली और आखिरी दुआ है उस हुज्जत दा जहूर फरमा जिंदी वजह तो कायनात कायम है जिंदी वजह तो फुलां च खुशबू कायम है जिंदी वजह तो फलां च मिठास कायम है या रब्बल हुसैन बेहक्कल हुसैन इश्फ़े सदरल हुसैन बेजहूरल कायमिल हुज्जत बवाज़े बुलंद सलवात पढ़ो सलवात पढ़ना अजीम इबादत है बवाज़े बुलंद सलवात पढ़ो लला मोहम्मद नारे तकबीर अली दे अल्लाह दा नाम बहुत बुलंद है उच्चे आवाज नाल गवाही दे नारे तकबीर नारे रिसालत नारे रिसालत दोए हाथ बुलंद करके कलेजे दी ताकत नाल कुल ईमान नारे हैदरी वलवी हैदरी खानदाने तत्हीर ते बावाजे बुलंद सलवात पढ़ो माशाल्लाह ला हौला वला कुव्वता इल्ला बिल्लाह अल अलियल अज़ीम बिस्मिल्लाह रहमान रहीम कुरान देव दरावत सलावा अल्हम्दुलिल्लाह वसदी आई जितने आजाद आ रहे बैठे हो जद मोहम्मद थी यतीम ये मजलूम मातिल
المحرومت عن حق میراث ابھی جدا خالی بل رہیے اللہ دے عربی دے لفظن بہت بڑا مسائب جنا ہائے کیتی انہاں دا بھلا ہوئے محمد دی دھیرو کیا دی آئی بابا تیری قبر دی مٹی خوشک نائی ہوئے بدماش میرے بوہے دے آئے آئے وَعُلَاو دے تیبین تاہرین الالحسن المعصوم المسموم مٹی دے بہ کرون والے مکانیوں مسموم نوادنی جنوں کئی وار ظاہر ملے جیندا جنازہ قبرستان چ واپس ول ول حسین الغریب المظلوم غریب تے مظلوم نوادنی جڑا ساڈے ترائے گھنٹے چ قطر لاش کل جا ہر عید تے ہر کوئی خوش تھیندا ہے تے کوئی عید نہیں راس ازا کو ہر عید تے تحفے ہائے اللہ جاند دتے امات نے آل ابا کو روینی کیڑی گل پہلی ہایا مسلم دے رہے حکلان دین دے ماں حسین دی راضی ہوئے بڑا سونا استقبال کیتا وے میرا گھر مالک بھائی جعفر انہوں دی بھائی سکلین انہوں دی پھوڑی اپنی بارگاہ چ منظور تے مقبول فرماوے محنت کر دین کوشش و صحیح کر دین جائیں جائیں بھی حصہ شامل کیتا ہے اندر تے ماں حسین دی راضی بنے جتنے ماتمی ادادار اج 15 شوال مکان واسطے کٹھے ہوئے ہو ماتمی ادادار کہیں اشتہار پڑھے کہیں اعلان سنیں درجات بلندوں میں میرے بابا مرحوم حاجی عاشق حسین قیامت دے وہ پڑھتے ہیں اڑنیاں پردے چا باندیاں نہ اشتہار پڑھ کے آئیں اجرکم من اللہ اجرکم من اللہ شرم کر کے نہ رونا کر نہ اعلان سن کے آئیں وہ پڑھتے ہیں مجلس تو ایک شام پہلے ہر عزادار دے بوہے تے تر کے آندے حسین دی زخمی پاسے علی اماں ماتمیوں تواڈے تے سارے پردہ دار گھراں دے کم وچ مصروف ہونن تے ہک ہک دا دامن ہلا کیا دیے مائی وقت لگی فلاں جا میرے بچڑے دی مجلس اے المان المان ماں حسین دی راضی ہوے وقت لگی مجلس وچ لگیاں میں سن سو جملہ جڑے مکانی مجلس وچ آئے بیٹھے ہو آدھی ٹھیک ہے میں خالی ولی ضرور ہاں لیکن میں بطول وعدہ کر دیاں تینوں خالی نہ ملے سا ماتمے دار جڑیاں پردے چاہیاں بیٹھیاں اور خوش قسمت بھائی جعفر بھائی سکلین بانیاں نے مجلس جو رات دی محمد دی دھی تہاڈی مہمان ہے عزادار مجلس شروع ہوندی ہے عزادار آویندن پردہ دار آویندن جدہ مجلس اختتام پذیر ہوندی ہے نا فطرت دے عین مطابق مرد پٹ کے چیندن پردے چاہیوں یا میریاں ماما بھینا سراں تے چادرہ کر کے گھر والے پاسے ٹر دین رستے تے آوان دیے محمد دی دھی ہیک ہیک دی چادر نپ کے آ دیے پائی وین دی میری آلیہ دا برکا نہ بھلا المان المان میں تو سمجھے تھا کیا اسے ماں حسین دی راضی ہوئے ماتمی دا دارو اس رومن دا پتہ لگ سیا
ਜਿੱਦਾਂ ਪਹਿਲੀ ਰਾਤ ਕਬਰ 'ਚ ਆਸੀਆਂ, ਕਿਉਂਕਿ ਹਰ ਬੰਦਾ ਇਸ ਦਰਵਾਜ਼ੇ 'ਤੇ ਮੰਗਣ ਆਉਂਦਾ ਹੈ। ਔਰ ਹੁਸੈਨ ਜੰਨਤ ਸਸਤੀ ਕਰ ਛੋੜੀਏ, ਆਪਣੀ ਹਰ ਸ਼ੈ ਲੁਟਾ ਕੇ ਇੱਕ ਆਂਸੂ ਇੱਕ ਹੰਝ ਦੇ ਬਦਲੇ ਸ਼ਬੀਰ ਜੰਨਤ ਦੇ ਛੋੜੀਏ। ਹੋਵੇ ਮਾਰਫਤ ਦੀ ਹੰਝ ਚਾਚਾ ਇੱਕ ਹੰਝ ਆ ਵੰਜੇ, ਔਰ ਇਸ ਹੰਝ ਦੀ ਕਦਰ ਤੈਨੂੰ ਦੱਸਾਂ। ਮਾਤਮੇ ਦੇ ਦਰ ਬਾਬੇ ਹੋਰਾਂ ਪੜ੍ਹਦੇ ਹਨ, ਮੌਤ ਹੱਕ ਏ ਹਰ ਬੰਦੇ ਟੁਰ ਵੰਜਣਾ ਹੈ। ਜਿੱਦਾਂ ਪਹਿਲੀ ਰਾਤ ਕਬਰ 'ਚ ਆਸੀ ਨਾ, ਮੋਮਿਨ ਦੀ ਕਬਰ 'ਚ ਆਉਂਦੇ ਨੇ ਮੁਬਸ਼ਿਰ ਅਤੇ ਨਜ਼ੀਰ, ਆ ਕੇ ਸਵਾਲ ਕਰ ਸਨ ਮਨ ਰੱਬੋ ਕਾ। ਕਬਰ ਬੜੀ ਔਖੀ ਹੈ, ਅਜ਼ਾਦਾਰ ਪਰੇਸ਼ਾਨ ਹੋ ਸੀ, ਕਬਰ ਦੇ ਕੋਨੇ 'ਚੋਂ ਆਵਾਜ਼ ਆ ਸੀ ਇਹਨੂੰ ਝਿਣਕ ਨਾ ਦੇ। ਅਮੀਰ ਬੰਦਾ ਯਾਰ ਜਿਹਦੀ ਹਾਏ ਨਾ ਨਿਕਲੀ, ਅਜ਼ਾਦਾਰ ਦੀ ਵਕਾਲਤ ਕੌਣ ਪਿਆ ਕਰਦਾ ਹੈ। ਅਜ਼ਾਦਾਰ ਪਰੇਸ਼ਾਨ ਹੋ ਸੀ, ਪੁੱਛੀ ਕੌਣ ਹੈ ਆਲਮ ਏ ਤਨਹਾਈ ਆਲਮ ਏ ਗੁਰਬਤ, ਜਿੱਥੇ ਆਪਣੇ ਲੱਗਦੇ ਦਫਨ ਕਰਕੇ ਟੁਰ ਗਏ। ਮੈਂ ਗੁਨਾਹਗਾਰ ਦੀ ਅੰਧੇਰੀ ਕਬਰ 'ਚ ਵਕਾਲਤ ਕਰਨ ਵਾਲਾ, ਸੁਣ ਹੁਸੈਨ ਦਾ ਅਜ਼ਾਦਾਰ ਕਬਰ ਦੇ ਕੋਨੇ 'ਚੋਂ ਆਵਾਜ਼ ਆ ਸੀ ਮੈਂ ਕੋ ਪਹਿਚਾਣ ਮੈਂ ਇਬਰਤ ਦਾ ਕੋਠਾ ਹੁਸੈਨ ਆ। ਅਲਮਾਨ ਅਲਮਾਨ ਮਾਂ ਹੁਸੈਨ ਦੀ ਰਾਜ਼ੀ ਹੋਵੇ। ਮੌਲਾ ਮੈਂ ਗੁਨਾਹਗਾਰ 'ਤੇ ਮੈਂ ਨੌਕਰ 'ਤੇ ਇਤਨਾ ਬੜਾ ਅਹਿਸਾਨ, ਮੇਰੀ ਕਬਰ 'ਚ ਮੇਰੀ ਵਕਾਲਤ। ਮਾਤਮੇ ਦਾ ਦਾਰੋ ਜੇ ਕੋਈ ਹੰਝ ਦੀ ਕਦਰ ਪੈ ਗਈ, ਮੁਸੱਲੇ 'ਤੇ ਲਫ਼ਜ਼ ਯਾਦ ਆਏ ਹਾਏ ਨਿਕਲ ਸੀ, ਬਿਸਤਰ 'ਤੇ ਲਫ਼ਜ਼ ਯਾਦ ਆਏ ਹਾਏ ਨਿਕਲ ਸੀ, ਜਿਤਨੇ ਮਾਤਮੇ ਦਾ ਦਾਰ ਬੈਠੇ ਹੋ ਉਸ ਵੇਲੇ ਸ਼ਬੀਰ ਦੀ ਆਵਾਜ਼ ਆ ਸੀ ਮੈਂ ਉਹ ਹਾਂ ਜੇ ਨਾਨੇ ਦਾ ਉਧਾਰ ਹੀ ਨਹੀਂ ਰੱਖਾ, ਮੈਂ ਉਹ ਹਾਂ ਜੇ ਅੰਮਾ ਬਤੂਲ ਦਾ ਉਧਾਰ ਹੀ ਨਹੀਂ ਰੱਖਾ। ਉਸ ਵੇਲੇ ਅਜ਼ਾਦਾਰ ਰੋ ਕੇ ਪੁੱਛੀ ਮੌਲਾ ਮੈਂ ਤਾਂ ਗੁਨਾਹਗਾਰ ਜਿਹਾ ਬੰਨਾ, ਮੌਲਾ ਮੇਰਾ ਕਿਹੜਾ ਅਹਿਸਾਨ ਜਿਹਦਾ ਉਧਾਰ ਦੇਵਣ ਆਇਆ। ਸੁਣ ਸੋ ਜੁਮਲਾ ਕੱਟੀਆਂ ਹੋਈਆਂ ਰੱਗਾਂ 'ਚ ਆਵਾਜ਼ ਆ ਸੀ ਯਾਦ ਕਰ ਫਲਾਂ ਨਹੀਂ ਹੈ ਫਲਾਂ ਮਕਾਮ ਹੈ ਪਰਦਾਦਾਰ ਲਾ ਕੇ ਮਜਲਿਸ 'ਚ ਆਇਆ ਹਾਵੇਂ ਜ਼ਾਕਿਰ ਦੀ ਜ਼ਬਾਨੀ ਸੁਣ ਕੇ ਰੋ ਪਿਆ ਹਾਵੇਂ ਤੈਂ ਡਿੱਠਾ ਤਨਾ ਵਸਦੇ ਕਿਵੇਂ ਹਾਸੇ ਤੇ ਲੁੱਟ ਕਿਵੇਂ। ਅਲਮਾਨ ਅਲਮਾਨ ਮਾਂ ਹੁਸੈਨ ਦੀ ਰਾਜ਼ੀ ਹੋਵੇ, ਮਾਂ ਹੁਸੈਨ ਦੀ ਰਾਜ਼ੀ ਹੋਵੇ। ਹੋ ਗਏ ਸਾਰੇ ਅਦਾਦਾਰ ਸ਼ਾਮਿਲ ਮਸਾਹਿਬ ਦੀ ਪਹਿਲੀ ਸੱਤਰ। ਭਾਈ ਸਕਲੈਨ ਹੁਕਮ ਦਿੱਤੇ ਸਾਕੋਂ ਮੁਸਲਿਮ ਦੀ ਜੋੜੀ ਦੀ ਗੁਰਬਤ ਸੁਣਾ। ਅਦਾਦਾਰ ਤਾਜ਼ਾ ਈਦ ਗੁਜ਼ਰੀਏ, ਬੱਚਿਆਂ ਦੀਆਂ ਖੁਸ਼ੀਆਂ ਕਰੋ ਹਮੇਸ਼ਾ। ਜਿਹੜੇ ਲੋਕ ਮਾਤਮੀਓ ਰੋਜ਼ੀ ਦੀ ਤਲਾਸ਼ 'ਚ ਸ਼ਹਿਰ ਤੋਂ ਬਾਹਰ ਹਨ ਨਾ, ਤਾਂ ਈਦ ਕਰੀਬ ਆਈਏ, ਬੱਚਿਆਂ ਦੀ ਮੁਹੱਬਤ ਮਜਬੂਰ ਕੀਤੇ ਘਰਾਂ 'ਚ ਵੱਲ ਆਇਆ ਸੀ। ਮਾਤਮੀ ਅਦਾਦਾਰ ਦੋ ਈਦਾਂ ਔਲਾਦ ਦੇ ਬਤੂਲ ਦਾ ਆਪਣਾ ਮੁਕੱਦਰ, ਮਾਹ ਰਮਜ਼ਾਨ ਅਲੀ ਈਦ ਆਈ ਤਾਂ ਆਲੀਆ ਯਤੀਮ ਆਈ, ਜ਼ਿਲ ਹੱਜ ਅਲੀ ਈਦ ਆਈ ਤਾਂ ਮੁਸਲਿਮ ਦੇ ਪੋਤਰ ਯਤੀਮ ਆਏ। ਅਲਮਾਨ ਅਲਮਾਨ ਮਾਂ ਹੁਸੈਨ ਦੀ ਰਾਜ਼ੀ ਹੋਵੇ। ਮਾਤਮੇ ਅਦਾਦਾਰੋ ਕਰਬਲਾ ਦੇ ਮਿਸ਼ਨ 'ਚ ਹਰ ਮਸਤੂਰ ਲੁੱਟੀਏ, ਹਰ ਬੀਬੀ ਖਰਚਾ ਦਿੱਤਾ ਹੈ, ਹਰ ਬੀਬੀ ਕੁਰਬਾਨੀ ਦਿੱਤੀ ਹੈ, ਕਈ ਪੁੱਤਰ ਦਿੱਤਾ ਹੈ ਬਾਈਚਰਾ, ਕਈ ਭਿਰਾ ਦਿੱਤਾ ਹੈ ਮਾਤਮੀ ਅਦਾਦਾਰੋ, ਕਈ ਵਾਰਿਸ ਦਿੱਤਾ ਹੈ। ਆ ਦਿਨ ਸ਼ੀਆ ਰੋਂਦੇ ਨੇ ਮੈਂ ਅੱਧਾ ਮਰ ਕਿਉਂ ਨਹੀਂ ਵਹਿੰਦੇ, ਕਰਬਲਾ ਦੇ ਮਿਸ਼ਨ 'ਚ ਹਰ ਬੀਬੀ ਲੁੱਟੀਏ ਜਿਵੇਂ ਗਾਜ਼ੀ ਦੀ ਬਹਿਣ ਲੁੱਟੀਏ, ਇਹਨੇ ਕੋਈ ਨਹੀਂ ਲੁੱਟੀ। ਅਲਮਾਨ ਮਾਂ ਹੁਸੈਨ ਦੀ ਰਾਜ਼ੀ ਹੋਵੇ। ਅਦਾਦਾਰੋ ਈਦ ਹੋਵੇ ਨਾ, ਕੋਸ਼ਿਸ਼ ਕੀਤੀ ਕਰ ਲਾਹੌਰ ਨਜ਼ਦੀਕ ਹੈ, ਪਰਦਾਦਾਰ ਨਾਲ ਚਰਾ ਲਾਏ ਕਰ, ਸੈਣ ਦੀ ਜ਼ਰੀ 'ਤੇ ਲੱਗਾ ਗਿਆ ਕਰ, ਪਰਦਾਦਾਰ ਹੀ ਨਾਲ ਹੋਵਨੀ ਪੁੱਤਰ ਹੀ ਨਾਲ ਹੋਵਨੀ, ਅਤੇ ਜ਼ਰੀ ਦੇ ਨਾਲ ਖੜੋ ਕੇ ਆਖਾ ਕਰ ਮੁਕੱਦਰ ਤੂੰ ਤਾਂ ਪੁੱਤਰ ਗੁਲੇਂਦੀ ਲਾਹੌਰ ਆ ਸੁੱਤੇ। ਅਲਮਾਨ ਅਲਮਾਨ ਬੜੀ ਰੂਹਾਨੀਅਤ ਵਾਲੀ ਮਜਲਿਸ ਹੈ। ਮਾਤਮੇ ਦਾਦਾਰੋ ਅੱਬਾਸ ਦੀ ਬਹਿਣ ਦਾ ਖਰਚਾ ਢੇਰ ਹੈ, ਜੇ ਤੁਸੀਂ ਤਵੱਜੋ 'ਚ ਕੀਤੀ ਬਿਸਤਰ 'ਤੇ ਲਫ਼ਜ਼ ਯਾਦ ਆਏ ਨੌਕਰ ਦੇ ਹੱਕ 'ਤੇ ਦੁਆ ਕਰ ਛੁੜਾਏ। ਮਾਤਮੇ ਦਾਦਾਰੋ ਬੇਰਿਆ ਇਬਾਦਤ 'ਤੇ ਸ਼ਬੀਰ ਦੇ ਗਮ 'ਚ ਰੋਵਣਾ, ਸਗੀਰਾ ਕਬੀਰਾ ਗੁਨਾਹ ਦੋਪ ਦੇਣੀ। ਮੈਂ ਆਖਿਆ ਹਰ ਮਸਤੂਰ ਲੁੱਟੀਏ, ਗਾਜ਼ੀ ਦੀ ਬਹਿਣ ਢੇਰ ਲੁੱਟੀਏ, ਜਿੱਦਾਂ ਵਤਨ ਤੋਂ ਟੁਰੀਏ ਛੇ ਪੁੱਤਰ ਨਾਲ ਆਏ। ਅਮੀਰ ਯਾਰ ਜੈ ਹਾਏ ਨਹੀਂ ਕੀਤੀ, ਜਿਹਦੇ ਸੀਨੇ 'ਚ ਗੋਸ਼ ਦਾ ਦਿਲ ਬੇਵਸ ਹਾਏ ਨਿਕਲ ਵੈਸੇ, ਜਿੱਦਾਂ ਵਤਨ ਤੋਂ ਟੁਰੀਏ ਛੇ ਪੁੱਤਰ ਨਾਲ ਆਏ, ਦੋ ਧੀਆਂ ਨਾਲ ਆਏ, ਵਾਰਿਸ ਨਾਲ ਆਏ। ਲਾਇਆ ਕੁਰਾਨ ਮੇਰੇ ਸਰ ਤੇ ਰੱਖ ਰਿਵਾਇਤ ਮੈਜ਼ਾ ਮੇ ਨਾ, ਜਿੱਦਾਂ ਸ਼ਾਮ ਦੀਆਂ ਕੈਦਾਂ ਨਿਭਾ ਕੇ ਗਾਜ਼ੀ ਦੀ ਭੇਣ ਵਤਨ 'ਤੇ ਵੱਲੀਏ, ਭਿਰਾਵਾਂ 'ਚੋਂ ਭਿਰਾ ਨਾਲ ਕੋਈ ਨਾਏ, ਪੁੱਤਰਾਂ 'ਚੋਂ ਪੋਤਰ ਨਾਲ ਕੋਈ ਨਾ। ਅਲਮਾਨ ਅਲਮਾਨ ਮਾਂ ਹੁਸੈਨ ਦੀ ਰਾਜ਼ੀ ਹੋਵੇ। ਮਾਤਮੇ ਦਾਦਾਰੋ ਕਰਬਲਾ ਦੇ ਮਿਸ਼ਨ 'ਚ ਭਾਈ ਸਕਲੈਨ, ਭਾਈ ਜਾਫਰ, ਹਰ ਮਸਤੂਰ ਮਾਤਮੀ ਕਹਿ ਪੁੱਤਰ ਦਿੱਤਾ ਹੈ, ਕਹਿ ਭਿਰਾ ਦਿੱਤਾ ਹੈ। ਮੈਂ ਦਾ ਸਲਾਮ ਏ ਅੱਬਾਸ ਦੀ ਬਹਿਣ,
ਜੇ ਕਰਬਲਾ ਦੇ ਮਿਸ਼ਨ 'ਚ ਦੋ ਧੀਆਂ ਹੀ ਸ਼ਹੀਦ ਕਰਾਈਆਂ। ਅਮੀਰ ਯਾਰ ਜਿਹਦੀ ਹਾਏ ਨਾ ਨਿਕਲੀ, ਜਿੱਦਾਂ ਮਾਤਮੇ ਦੇ ਦਾਰੋ ਦੋ ਸ਼ਹਿਜ਼ਾਦੇ ਮੇਰੀ ਸੈਣ ਦੇ, ਡਾ ਮੁਹਰਮ ਮਾਮੇ ਹੁਸੈਨ 'ਤੇ ਕੁਰਬਾਨ ਹੋਏ। ਅਗਰ ਮਾਤਮੀ ਦਾ ਦਾਰੋ ਅਗਰ ਲੁਕਾਮਾ ਗਾਸਿਬ ਬਣਦਾ, ਰਿਵਾਇਤ ਮੈਂ ਅੱਖਾਂ ਨਾਲ ਪੜ੍ਹੀ ਹੈ, ਫਾਰਸੀ ਦੀ ਕਿਤਾਬ ਮੇਰੇ ਕੋਲ ਮੌਜੂਦ ਹੈ, ਦੋ ਸ਼ਹਿਜ਼ਾਦੇ ਕਰਬਲਾ 10 ਮੁਹਰਮ ਸ਼ਹੀਦ ਹੋਏ, ਕਰੋ ਸਵਾਲ ਕਿਵੇਂ ਹੋਏ। ਮਾਤਮੇ ਦਾ ਦਾਰੋ ਜਿਹਦਾ ਇੱਕ ਮਹੀਨੇ ਸ਼ਬੀਰ ਨੂੰ ਅਜਰ ਰਿਸਾਲਤ ਦਿੱਤਾ ਹੈ। ਅਲਮਾਨ ਅਲਮਾਨ ਸ਼ਹਿਜ਼ਾਦਿਆਂ ਤੋਂ ਬਰਦਾਸ਼ਤ ਨਹੀਂ ਹੋਇਆ, ਆ ਕੇ ਮਾਮੇ 'ਤੇ ਝੜਨ, ਅਦਨ ਕਮੀਨਾ ਤੇਰੀ ਜੁਰਤ ਕਿਵੇਂ ਹੋਈ ਹੈ, ਸਾਡੇ ਜੀਂਦਿਆਂ। ਇਹ ਦੋਵੇਂ ਸ਼ਹਿਜ਼ਾਦੇ ਮਾਮੇ 'ਤੇ ਕੁਰਬਾਨ ਹੋਏ, ਦੋ ਸ਼ਹਿਜ਼ਾਦੇ ਮਾਤਮੇ ਦਾ ਦਾਰੋ, ਦੁਆ ਮੰਗੀ ਕਰੋ ਛਾਲਾ ਕਹੇ ਮਾਂ ਦਾ ਪੁੱਤਰ ਨਾ ਮਰੇ। ਮਾਵਾਂ ਪੁੱਤਰ ਕੋ ਕੰਡਾ ਲੱਗਾ ਨਹੀਂ ਸਾਂਦੀਆਂ, ਅੱਲਾ ਨਾ ਕਰੇ ਕਹੇ ਮਾਂ ਦਾ ਪੁੱਤਰ ਮਰ ਵਣੇ, ਮੌਤ ਹੱਕੇ। ਮਾਤਮੇ ਦਾ ਦਾਰੋ ਕਈ ਮਾਂ 6 ਮਹੀਨੇ ਰੋਂਦੀ ਹੈ, ਕਈ 1 ਸਾਲ ਰੋਂਦੀ ਹੈ। ਬਾਈ ਜਾ ਫਿਰ ਅੱਜ ਮੇਰਾ ਦਿਲ ਚਾਹੁੰਦਾ ਮਜਲਿਸ ਨਫਸੀਆਤੀ ਪਣਾ, ਪਤਾ ਨਹੀਂ ਕਹਿਣ ਦੇ ਪਾਸੇ ਨਾਲ ਰੱਤ ਰੋਣ ਵਾਲਾ ਰੱਤ ਰੋਂਦਾ ਬੈਠਾ ਹੋਵੇ, ਅਤੇ ਕਹੇ ਬੰਦੇ ਦੀ ਹਾਏ ਨਾ ਨਿਕਲੇ, ਅਤੇ ਰੱਤ ਰੋਣ ਵਾਲਾ ਲਾ ਕੇ ਤੈਂ ਡਿੱਠਾ ਤਨਾਵ, ਸਾਡੇ ਦੁੱਖ ਔਖੇ ਕਿਤਨੇ ਆਏ। ਕਈ ਮਾਂ 1 ਸਾਲ ਰੋਂਦੀ ਹੈ ਬਾਈ ਜਾਨ, ਕਈ 2 ਸਾਲ। ਮਾਤਮੇ ਦਾ ਦਾਰੋ ਰੋ ਰੋ ਕੇ ਦੁੱਖ ਅਜ਼ਾਦਾਰੋ ਪੁਰਾਣਾ ਹੋਵੇ, ਮਾਂ ਪੁੱਤਰ ਰੋਣਾ ਛੋੜ ਦਿੰਦੀ ਹੈ। ਅੱਲਾ ਨਾ ਕਰੇ ਅਗਰ ਕਹੇ ਮਾਂ ਦਾ ਪੁੱਤਰ ਜੀਂਦਿਆਂ ਮਾਂ ਤੋਂ ਨਿਖੜ ਵਣੇ, ਅਜ਼ਾਦਾਰੋ ਮਾਂ ਜੇ ਤੱਕ ਜੀਂਦੀ ਹੈ ਵਤ ਰੋਂਦੀ ਰਹਿੰਦੀ ਹੈ। ਇਹੋ ਅਜ਼ਾਦਾਰੋ ਹਵਾ ਨਾਲ ਦਰਵਾਜ਼ਾ ਹੱਲੇ, ਦੌੜ ਕੇ ਦਰਵਾਜ਼ੇ 'ਤੇ ਆਉਂਦੀ ਹੈ, ਮਤੋਂ ਮੇਰਾ ਪੁੱਤਰ ਵੱਲ ਆਇਆ ਹੋਵੇ। ਮਾਤਮੇ ਦਾ ਦਾਰੋ ਜੇ ਤੱਕ ਜੀਂਦੀ ਹੈ ਇਹੋ ਸੋਚ ਕੇ ਰੋਂਦੀ ਹੈ, ਅੱਲਾ ਜਾਣੇ ਮੇਰੇ ਲਾਲ ਖਾਣਾ ਖਾਧਾ ਹੋ ਸੀ, ਅੱਲਾ ਜਾਣੇ ਮੇਰੇ ਪੁੱਤਰ ਪਾਣੀ ਪੀਤਾ ਹੋ ਸੀ, ਅੱਲਾ ਜਾਣੇ ਮੇਰੇ ਪੁੱਤਰ ਆਰਾਮ ਕੀਤਾ ਹੋ ਸੀ। ਮੈਂ ਤਾਂ ਸਲਾਮ ਏ ਅੱਬਾਸ ਦੀ ਭੈਣ, ਸ਼ਾਮੇ ਗਰੀਬਾਂ ਜੋੜੀ ਨਿਖੜ ਗਈ ਏ, ਜੇ ਗੁਲੇਂਦੀ ਗੁਲੇਂਦੀ ਲਾਹੌਰ ਆਸਤੀ ਏ। ਅਲਮਾਨ ਅਲਮਾਨ ਦੋ ਧੀਆਂ ਮਾਤਮੇ ਦਾ ਦਾਰੋ, ਜ਼ਿਆਦਾ ਇੰਤਜ਼ਾਰ ਨਹੀਂ ਕਰਾਵਣਾ, ਮੇਰੇ ਇਸ ਤਰ੍ਹਾਂ ਲਵੀਰ ਮੌਜੂਦ ਏ, ਦੋ ਮਾਤਮੇ ਦਾ ਦਾਰੋ ਧੀਆਂ ਮੈਂ ਆਖੇ ਸ਼ਹੀਦ ਹਨ, ਕਿਉਂਕਿ ਹੁਸੈਨ ਦਾ ਜ਼ਾਕਿਰਾਂ ਮੁਬੱਲਗ ਪਿਓ ਦਾ ਪੁੱਤਰਾਂ, ਹਰ ਇੱਕ ਰਿਵਾਇਤ ਦਾ ਜ਼ਾਮਿਨਾ, ਔਰ ਸਾਡੇ ਕੋਲ ਅਮਾਨਤ ਹੁੰਦੀ ਹੈ ਤੁਹਾਡੇ ਤੱਕ ਪਹੁੰਚਾਉਂ। ਆਇਤੁੱਲਾ ਕਰਾਤੀ ਈਰਾਨ ਦਾ ਬਹੁਤ ਬੜਾ ਆਲਮ ਹੈ, ਉਹ ਪਿਆ ਪੜਦਾ ਸ਼ਾਮੇ ਗਰੀਬਾਂ, ਜਿਹੜਾ ਰਸ਼ ਵਧੇ ਨਾ ਅਤੇ ਧੂੜ ਫੱਟੀਏ ਅਤੇ ਬੱਚੇ ਦੌੜੇ ਮੈਦਾਨ 'ਚ, ਉਸ ਵੇਲੇ ਇੱਕ ਹਰਾਮੀ ਤਲਵਾਰ ਨਾਲ ਮੁਸਲਿਮ ਦੀ ਧੀ ਨੂੰ ਸ਼ਹੀਦ ਕਰ ਜਾਣਾ। ਅਲਮਾਨ ਅਲਮਾਨ ਪੱਥਰ ਦਾ ਦਿਲ ਯਾਰ ਜੈ ਹਾਏ ਨਹੀਂ ਕੀਤੀ। ਮਾਤਮੇ ਦਾ ਦਾਰੋ ਜਿਤਨੀ ਦੁਸ਼ਮਣੀ ਹੋਵੇ ਲੋਕ ਪੁੱਤਰ ਮਰੇਂਦੇ ਨੇ, ਕੋਈ ਕਹਿੰਦੀਆਂ ਧੀਆਂ ਨਹੀਂ ਮਰੇਂਦਾ। ਦੂਜੀ ਧੀ ਜਿਹਦਾ ਨਾਮ ਜਨਾਬੇ ਆਤਕਾ ਤਾਰੀਖ 'ਚ ਮਿਲਦਾ ਹੈ, ਜਿੱਦਾਂ ਲੁੱਟੋ ਜਾਂ ਕਾਫਲਾ ਮਾਤਮੇ ਦਾ ਦਾਰੋ 12 ਮੁਹਰਮ ਕੂਫਾ ਸ਼ਹਿਰ 'ਚ ਪਹੁੰਚੇ ਨਾ, ਅਤੇ ਅਮੀਰ ਮੁਸਲਿਮ ਦਾ ਸਰ ਦਾਰੋ ਲਾਲ ਮਾਰਾ 'ਤੇ ਲਟਕਾ ਹੋਇਆ ਹਾਈ। ਮਾਤਮੇ ਦਾ ਦਾਰੋ ਧੀਆਂ ਦਾ ਪਿਓ ਨਾਲ ਭਾਈ ਜਾਫਰ ਬੜਾ ਪਿਆਰ ਹੁੰਦਾ ਹੈ, ਅਗਰ ਪਿਓ ਪੁੱਤਰ ਨੂੰ ਮਾਤਮੀਓ ਜੁਰਮ ਦੀ ਸਜ਼ਾ ਦੇਵੇ ਪੁੱਤਰ ਰੁੱਸ ਵੈਂਦਾ ਹੈ, ਕਈ ਕਈ ਦਿਹਾੜੇ ਘਰ ਨਹੀਂ ਆਉਂਦਾ, ਪਿਓ ਦੀਆਂ ਫਰਮਾਇਸ਼ਾਂ ਪੂਰੀਆਂ ਕਰਕੇ ਪੁੱਤਰ ਮਨੈਂਦੇ, ਦੇਖ ਸਾ ਕਿਹੜਾ ਬੰਦਾ ਹੈ ਜਿਹੜਾ ਆਦੇ ਮਜਲਿਸ 'ਚ ਆਉਂਦਾ ਰੋਵਣ ਨਹੀਂ ਆਉਂਦਾ। ਭਾਈ ਜਾਫਰ ਅਗਰ ਧੀ ਹੀ ਮੁਸ਼ਾਹਿਦਾ ਕਰੇ ਧੀ ਦਾ ਜੁਰਮ ਨਾ ਹੋਈ, ਧੀ ਨੂੰ ਛਿਣਕ ਚ ਦੇਵੇ ਵੱਤ ਘਰ ਤੋਂ ਬਾਹਰ ਟੁਰ ਵੰਜੇ, ਸ਼ਾਮ ਵੇਲੇ ਘਰ ਆਵੇ ਧੀ ਕਹੇ ਵੇਲੇ ਸਜਿਓ ਵਾਲਾ ਸੀ, ਕਹੇ ਵੇਲੇ ਖਬਿਓ ਵਾਲਾ ਸੀ, ਅਕਸੀ ਬਾਬਾ ਥੱਕੋ ਜਾਂ ਹੋਸੇ ਪਾਣੀ ਦੇਵਾਂ, ਬਾਬਾ ਥੱਕੋ ਜਾਂ ਹੋਸੇ ਤੇਰੀਆਂ ਲੱਤ। ਅਲਮਾਨ ਅਲਮਾਨ ਯਾ ਸੈਯਦਾ ਕਰਬਲਾ ਦੇ ਅਸੀਂ ਰੋਹਾਨੀਆ, ਮਾਂ ਹੁਸੈਨ ਦੀ ਰਾਜ਼ੀ ਹੋਵੇ ਭਾਈ ਸਕਲੇ। ਧੀ ਪਿਓ ਦਾ ਦੁੱਖ ਬਰਦਾਸ਼ਤ ਨਹੀਂ ਕਰਦੀ, ਅਜ਼ਾਦਾਰੋ ਪਤਾ ਨਹੀਂ ਉਹ ਕਿਹੜਾ ਮੰਜ਼ਰ ਉਹ ਸੀ ਜਿਹੜਾ ਧੀ ਬਾਬੇ ਦਾ ਕੱਟਿਆ ਹੋਇਆ ਸਰ ਡਿੱਠਾ ਹੈ। ਤਾਰੀਖ ਆਦੀ ਹੈ ਉੱਠ ਦੀ ਕਣ ਤੂੰ ਝੜੀ ਅਤੇ ਮੇਰੀ ਸੈਣ ਕੂਫਾ ਸ਼ਹੀਦ ਹੋ ਗਈ। ਮਾਤਮੇ ਦਾ ਦਾਰੋ ਜਿਹੜੀ ਜੋੜੀ ਦੇ ਦੁੱਖ ਸ਼ੁਰੂ ਕੀਤੇ, ਬਾਈ ਜਾ ਫਿਰ ਕਮ ਅਜ਼ ਕਮ 2 ਘੰਟੇ ਦਾ ਮਜ਼ਮੂਨ ਹੈ, ਲੇਕਿਨ ਮਜ਼ਮੂਨ ਤੁਹਾਡੇ ਬੱਚਿਆਂ ਕੋਈ ਯਾਦ ਹੈ, ਤੁਸੀਂ ਤਵੱਜੋ ਕਰੋ, ਮੈਂ 2 ਜਾਂ 4 ਰਿਵਾਇਤਾਂ ਦੇ ਬਾਅਦ ਵੈਣ ਕਰਾਂ। ਮਾਤਮੇ ਦਾ ਦਾਰੋ 9 ਜ਼ਿਲ ਹਜ ਬਾਬਾ ਮਾਰਾ ਗਿਆ, ਅਜ਼ਾਦਾਰੋ ਈਦ ਜ਼ਿਲ ਹਜ ਆਈ ਅਤੇ ਤਕਦੀਰ ਜ਼ਿੰਦਾਨ ਘੇਨਾਈ। ਅਲਮਾਨ ਅਲਮਾਨ ਮਾਂ ਹੁਸੈਨ ਦੀ ਰਾਜ਼ੀ ਹੋਵੇ। ਮਾਤਮੇ ਦਾ ਦਾਰੋ ਜਿਹਨੇ ਸ਼ਹਿਜ਼ਾਦੇ ਕੈਦ ਹੋਏ ਨਾ, ਇਹ ਬੱਚਾ ਇਹਦੀ 4 ਸਾਲ ਦਾ ਹੋ ਸੀ, ਜੇ ਕੋ ਨਜ਼ਰ ਆਉਂਦਾ ਪਈ ਹੈ ਤੁਹਾਡੇ 'ਤੇ ਸਵਾਲ ਹੈ, ਮੁਸਲਿਮ ਦੇ ਛੋਟੇ ਪੁੱਤਰ ਦਾ 4 ਸਾਲ, ਅਜ਼ਾਦਾਰੋ ਮਾਤਮੀਓ ਕੋਈ ਪਿਓ ਆਪਣੇ 4 ਸਾਲ ਦੇ ਪੁੱਤਰ ਨੂੰ ਛਿਣਕ ਚ ਦੇਵੇ ਨਾ, ਨਾਲ ਵਾਲੇ ਬੰਦੇ ਹੱਥ ਨੱਪਦੇ ਨੇ ਹਯਾ ਕਰ ਸੰਨ ਤਦੇ।
ਮਾਤਮੀ ਛੋਟਾ 4 ਸਾਲ ਦਾ ਆਈ ਵੱਡਾ 6 ਸਾਲ ਦਾ ਆਈ ਜੋ ਤਕਦੀਰ ਜ਼ਿੰਦਾਨ ਖੇ ਨਾਈ ਬਾਬੇ ਰ ਪੜਦੇ ਹਨ ਇਤਨਾ ਅੰਧੇਰਾ ਜ਼ਿੰਦਾਨ ਆਈ ਹੱਥ ਕੋ ਹੱਥ ਨਜ਼ਰ ਨਹੀਂ ਆਂਦਾ ਇਤਨਾ ਗਰਮ ਆਈ ਜੋ ਸ਼ਹਿਜ਼ਾਦੇ ਜ਼ਿੰਦਾਨ ਨੇ ਚੈਨ ਦੂਸਰਾ ਦਿਨ ਆਈ ਦਰੋਗੇ ਜ਼ਿੰਦਾਨ ਕੋ ਆਦਨ ਦਰੋਗੇ ਜ਼ਿੰਦਾਨ ਇੱਕ ਲਾਜ਼ਾ ਅੰਦਰ ਆਨਾ ਤੇਰੇ ਨਾਲ ਕੋਈ ਗੱਲ ਕਰਦੇ ਆਏ ਹੁਣ ਜਿਹੜਾ ਛੋਟੀ ਔਲਾਦ ਰੱਖਦਾ ਔਲਾਦ ਬੜੀ ਪਿਆਰੀ ਹੁੰਦੀ ਹੈ ਆਪਣੇ ਜ਼ਿਹਨ 'ਚ ਔਲਾਦ ਦੀ ਮੁਹੱਬਤ ਹੀ ਰੱਖੇ ਤੇ ਗੱਲ ਸੋਚੇ ਵੱਧ ਹਾਏ ਕਰ ਛੋੜੇ ਦਿਲਾ ਕੀ ਇਹ ਆਦੇ ਸ਼ਹਿਜ਼ਾਦੇ ਤੂੰ ਸਾਦੇ ਹੋ ਨਾ ਇੱਕ ਲਹਜ਼ਾ ਮੈਂ ਜ਼ਿੰਦਾਨ 'ਚ ਆਵਾਂ ਜ਼ਿੰਦਾਨ ਇਤਨਾ ਗਰਮ ਹੈ ਮੈਂ ਇੱਕ ਲਮਹਾ ਨਹੀਂ ਆ ਸਕਦਾ ਉਸ ਲਈ ਆਦੇ ਨੇ ਚਾਚਾ ਤੂੰ ਜਵਾਨ ਹੋ ਕੇ ਇੱਕ ਲਹਜ਼ਾ ਨਹੀਂ ਆਉਂਦਾ ਅਸੀਂ ਤਾਂ ਕਹੇ ਮਾਂ ਦੇ ਪੁੱਤ ਰਹੇ ਅਸੀਂ ਤਾਂ ਕਹੇ ਭੈਣਾਂ ਦੇ ਭਰਾ ਹੈ ਜਿਹੜੇ ਤੰਗ ਜ਼ਿੰਦਾਨ ਅਲਮਾਨ ਅਲਮਾਨ ਮਾਂ ਹੁਸੈਨ ਦੀ ਰਾਜ਼ੀ ਹੋਵੀ ਮਾਤਮੀ ਦਾਰੋ 24 ਘੰਟਿਆਂ ਤੋਂ ਬਾਅਦ ਦੋ ਰੋਟੀਆਂ ਖੁਸ਼ਕ ਜੋ ਦੀਆਂ ਦੋ ਜਾਮ ਗਰਮ ਪਾਣੀ ਦੇ ਤਾਰੀਖ ਦਾ ਮੈਂ ਜ਼ਾਮਿਨਾ ਸ਼ਹਿਜ਼ਾਦਿਆਂ ਆਪਸ ਵਿੱਚ ਮਸ਼ਵਰਾ ਕੀਤਾ ਹੈ ਅਦੇ ਅਸਾਂ ਹੈ ਨਮਾਜ਼ੀ ਅਤੇ ਰੋਜ਼ੇਦਾਰ ਖਾਨਦਾਨ ਦੇ ਫਰਦ ਭਰਾ ਭਰਾ ਕੋ ਮਸ਼ਵਰਾ ਦਿੱਤਾ ਹੈ ਅਦੇ ਰੋਜ਼ੇ ਰੱਖਸੋਂ ਸ਼ਾਮ ਵੇਲੇ ਇਫਤਾਰੀ ਕਰੇ ਸੋਂ ਮਾਤਮੀ ਦਾਰੋ ਪਿੱਛੇ ਮਾਹ ਰਮਜ਼ਾਨ ਗੁਜ਼ਰੇ ਰੋਜ਼ੇਦਾਰ ਚਿਹਰੇ ਮੇਰੀਆਂ ਅੱਖਾਂ ਦੇ ਸਾਹਮਣੇ ਮਾਤਮੀ ਦਾਰੋ ਪੱਖਾਂ 'ਤੇ ਬਹਿ ਕੇ ਔਰ ਕੂਲਰ ਏ ਸੀ 'ਤੇ ਬਹਿ ਕੇ ਅਸਾਂ ਦਿਹਾੜੀ ਗੁਜ਼ਰੇਂਦੇ ਹੱਸੇ ਜਦੋਂ ਇਫਤਾਰੀ ਦਾ ਟਾਈਮ ਆਉਂਦਾ ਨਾ ਭਾਈ ਜਾਫਰ ਨਰਮ ਅਤੇ ਤਾਜ਼ਾ ਖਾਣੇ ਦੁੱਧ ਨੁਮਾ ਸ਼ਰਬਤ ਮੌਸਮ ਦਾ ਹਰ ਤਾਜ਼ਾ ਅਤੇ ਮਿੱਠਾ ਫਲ ਸਾਡੇ ਦਸਤਰਖਾਨ 'ਤੇ ਆਵੇਂਦਾ ਆਏ ਮਾਤਮੀ ਦਾਰੋ ਕੂਫੇ ਵਾਲੇ ਪਾਸੇ ਮੂੰਹ ਕਰੋ ਮੁਸਲਿਮ ਦੇ ਪੁੱਤਰਾਂ ਦਾ ਸਬਰ ਵੇਖ ਭਾਵੇਂ ਗਰਮ ਪਾਣੀ ਲੱਭਾਂ 'ਤੇ ਲੱਗਦਾ ਆਏ ਮੂੰਹ ਚੱਕਰਦੇ ਹਨ ਕਰਬਲਾ ਵਾਲੇ ਪਾਸੇ ਅਧਿਆਨ ਮਾਮਾ ਹੁਸੈਨ ਤੇਰੇ ਅਸਗਰ ਦੀ ਤਸ ਤੋਂ ਕੁਰਬਾਨ ਭਾਵੇਂ ਗਰਮ ਏ ਮਿਲ ਤੱਕ ਆਏ ਕੈਸੇ ਮੁਸਲਮਾਨ ਆਏ ਨਾ ਮੰਗਦਾ ਪਾਣੀਆਂ ਮੇ ਮਰੇਂਦੇ ਤੀਰ ਆਏਨ ਅਲਮਾਨ ਅਲਮਾਨ ਮਾਂ ਹੁਸੈਨ ਦੀ ਰਾਜ਼ੀ ਹੋਵੇ ਅਜ਼ਾਦਾਰ ਇੱਕ ਸਾਲ ਦਾ ਅਰਸਾ ਸ਼ਹਿਜ਼ਾਦਿਆਂ ਕੈਦ ਗੁਜ਼ਾਰੀਏ ਜਦੋਂ ਸਾਲ ਗੁਜ਼ਰੇ ਨਾ ਭਿਰਾ ਭਿਰਾ ਦੇ ਕੋਲ ਆ ਬੈਠੇ ਅਦੇ ਵੀਰ ਇੱਕ ਤਾਰਫ ਨਾ ਚੱਕਰਾਂ ਜੋ ਅਸਾਂ ਹੈ ਕੌਣ ਭਿਰਾ ਕੋ ਭਿਰਾ ਦਾ ਮਸ਼ਵਰਾ ਪਸੰਦ ਹੈ ਤੇ ਤਵੱਜੋ ਚ ਕੀਤੀ ਮੈਂ ਵੈਣ ਕਰਸਾਂ ਤੇਰੀ ਬੇਵਸਥਾ ਹਾਏ ਨਿਕਲ ਸੀ ਭਿਰਾ ਭਿਰਾ ਨੂੰ ਮਸ਼ਵਰਾ ਦਿੱਤਾ ਹੈ ਮਾਮੂਲ ਮੁਤਾਬਿਕ ਦਰੋਗੇ ਜ਼ਿੰਦਾਨ ਖਾਣਾ ਰੱਖੇ ਸ਼ਹਿਜ਼ਾਦੇ ਯਕ ਜ਼ਬਾਂ ਹੋ ਕੇ ਬੋਲਣ ਦਰੋਗਾ ਖਾਣਾ ਚਾ ਲੈ ਇੱਕ ਲਾਜ਼ਾ ਸਾਡੀ ਗੱਲ ਸੁਣ ਦਰੋਗੇ ਜ਼ਿੰਦਾਨ ਆਦੇ ਮੈਂ ਸੋਚੇ ਸ਼ਹਿਜ਼ਾਦੇ ਕਾਫੀ ਅਰਸਾ ਹੋ ਗਿਆ ਖੁਸ਼ਕ ਰੋਟੀ ਗਰਮ ਪਾਣੀ ਖਾਣੇ ਦੀ ਫਰਮਾਇਸ਼ ਕਰਦੇ ਨੇ ਅਦੇ ਮੈਂ ਜ਼ਿਹਨ 'ਚ ਸੋਚੇ ਸ਼ਹਿਜ਼ਾਦੇ ਆਦਨ ਖਾਣੇ ਦੀ ਫਰਮਾਇਸ਼ ਨਹੀਂ ਕਰਦੇ ਤੇਰੇ ਨਾਲ ਤਾਰਫ ਕਰਾਵਣਾ ਚਾਹੁੰਦੇ ਹੈ ਅਦੇ ਦੱਸੋ ਕਿਹੜਾ ਤਾਰਫ ਵੱਡਾ ਸ਼ਹਿਜ਼ਾਦਾ ਜਿੰਨਾ ਸਾਲ ਗੁਜ਼ਰੇ ਨਾ 7 ਸਾਲ ਦਾ ਨਾਮ ਮੁਹੰਮਦ ਏ ਛੋਟੇ ਦਾ ਸਨ 5 ਸਾਲ ਨਾਮ ਇਬਰਾਹੀਮ ਏ ਮੁਹੰਮਦ ਛੋਟੇ ਛੋਟੇ ਹੱਥ ਜੋੜਨ ਦਰੋਗੇ ਜ਼ਿੰਦਾਨ ਦੇ ਸਾਹਮਣੇ ਆ ਖੜੇ ਅਦੇ ਅਤਾਰਿਫੋ ਮੁਹੰਮਦ ਅਨਿਲ ਮੁਸਤਫਾ ਮਦੀਨੇ ਵਾਲੇ ਮੁਹੰਮਦ ਕੋ ਜਾਣਦਾ ਹੈ ਅਦੇ ਮੇਰਾ ਨਬੀ ਏ ਉਹਦਾ ਕਲਮਾ ਪੜਦਾ ਦੂਜਾ ਸਵਾਲ ਕਰਕੇ ਆਦਾ ਅਤਾਰਿਫੋ ਅਲੀ ਇਬਨ ਅਬੀ ਤਾਲਿਬ ਅਲੀ ਕੋ ਜਾਣਦਾ ਹੈ ਅਦੇ ਮੇਰਾ ਇਮਾਮ ਏ ਜਦ ਆਖਿਆ ਸਨ ਮੇਰਾ ਇਮਾਮ ਏ ਜਿਵੇਂ ਜੋ ਦੂਰ ਖੜਾ ਏ ਛੋਟਾ ਸ਼ਹਿਜ਼ਾਦਾ ਪਹਿਲੇ ਭਰਾ ਦੇ ਸਾਹਮਣੇ ਹੱਥ ਜੋੜੇ ਨੇ ਅਦੇ ਵੀਰ ਦੋ ਸਵਾਲ ਤੈਂ ਕੀਤੇ ਨੇ ਤੀਜਾ ਤਾਰਫ ਇਜਾਜ਼ਤ ਦੇਵੇਂ ਮੈਂ ਕਰੇ ਨਾ ਛੋਟੀ ਔਲਾਦ ਅਲਾ ਪਰਦੇ ਚਾਹੀਓ ਜਾਂ ਮਾਮਾ ਬਹਿਣਾ ਹੈ ਜ਼ਰੂਰ ਕਰਾਏ ਇਵੇਂ ਛੋਟੇ ਛੋਟੇ ਹੱਥ ਦਰੋਗੇ ਦੇ ਸਾਹਮਣੇ ਜੋੜੇ ਨੇ ਅਦੇ ਜ਼ਾਤ ਦਾ ਸੈਯਦਾ ਯਤੀਮ ਵੀ ਹਾਂ ਤੇਰਾ ਮਹਿਮਾਨ ਵੀ ਹਾਂ ਤੀਜਾ ਸਵਾਲ ਮੈਂ ਕਰਦਾ ਰੋ ਕਿਆ ਤੇ ਅਤਾਰਿਫੋ ਅੱਬਾਸ ਇਬਨ ਅਲੀ ਅਲੀ ਦੇ ਪੁੱਤਰ ਗਾਜ਼ੀ ਕੋ ਜਾਣਦਾ ਹੈ ਗਾਜ਼ੀ ਦਾ ਨਾਮ ਹੈ ਦਰੋਗੇ ਦੀਆਂ ਤਲੀਆਂ ਜ਼ਮੀਨ ਤੇ ਆ ਲਗੀਆਂ ਹਨ ਅਤੇ ਉਹ ਗਾਜ਼ੀ ਜਿਹਦੇ ਮਾਣ ਤੇ ਜ਼ੈਨਬ ਮਦੀਨਾ ਛੋੜਾਈ ਅਲਮਾਨ ਅਲਮਾਨ ਮਾਂ ਹੁਸੈਨ ਦੀ ਰਾਜ਼ੀ ਹੋਵੇ ਮਾਂ ਹੁਸੈਨ ਦੀ ਰਾਜ਼ੀ ਭਾਈ ਜਾਫਰ ਜ਼ਿੰਦਗੀ ਹੋਵੇ ਭਾਈ ਜਾਫਰ ਜਿਤਨੇ ਅਜ਼ਾਦਾਰ ਹਾਏ ਕਰਕੇ ਰੋਂਦੇ ਪਏ ਹੋ ਪਰਦੇ ਚਾਹੀਓ ਜਾਂ ਮੇਰੀਆਂ ਮਾਵਾਂ ਭੈਣਾਂ ਪਰਦੇ ਸਲਾਮਤ ਹੋਵੇ ਮਾਤਮੀਆਂ ਵੈਣ ਕਰਾਂ ਪਤਾ ਲੱਗੇ ਜ਼ਿੰਦਾਨ ਦਾ ਦਰ ਖੋਲੇ ਮਜ਼ਮੂਨ ਤੁਹਾਡੇ ਬੱਚਿਆਂ ਕੋਈ ਯਾਦ ਹੈ ਮਾਵਾਂ ਦੀਆਂ ਝੋਲੀਆਂ ਤੋਂ ਮਸਾਹਿਬ ਸੁਣਨ ਲੱਗੇ ਹੋ ਔਖੇ ਤੇ ਭਾਵੇਂ ਸੌਖੇ ਮਾਤਮੀ ਅਜ਼ਾਦਾਰੋ ਮਲਕਲ ਮੌਤ ਦੇ ਡਰੇ ਤੇ ਮਲਕਲ ਮੌਤ ਦੇ ਘਰ ਆ ਸਕਦੇ ਅੱਲਾ ਦਿਲਾਨਾ ਤੋਵੇ ਹਾਰ ਹਰਾਮੀ ਦਾ ਘਰ ਏ ਇਹਦੀ ਘਰ ਵਾਲੀ ਮੋਮਨ ਹੈ ਉਤਲੇ ਮਕਾਨ ਦੀ ਛੱਤ ਘਿਨ ਆਈਏ ਜਲਦੀ ਦੇ ਨਾਲ ਦੋ ਬਿਸਤਰ ਬਣਾਏ ਸ਼ਹਿਜ਼ਾਦੇ ਯਕ ਜ਼ਬਾਂ ਹੋ ਕੇ ਆਦਨ ਡੂ ਨਾ ਬਣਾ
आधन आज है ईद आली रात, ईद आली रात होंगी है माँ ते बहना दे हिस्से दी रात। अजादारो लफ्ज फितरत आखुआ तुसा हाय कर छोड़ो सांगरे आले जेड़े सैयद बैठे मैंने माफ कराए भाई जाफर जिथे फितरत लफ्ज पढ़े अजादारा हाय की पत्थर दिल इस लफ्ज रो पोवेन मातमी अजादारो अगर कई माँ ते होवेन भाई जान पांच पुत्र ते आ वंजे ईद आली रात तुसा ही मुशाहिदा कीता उसी मैं आख्या होवेन पांच पुत्र आ वंजे ईद आली रात चार पुत्र भाई जाफर कोल लई बैठी होवे पंजवा पुत्र कैद न होवे पढ़ाई दे सिलसिले शहर तो दूर होवे उस माँ दे अगो खाना आवे माँ खाना नहीं खांदी वारिस नु आदिए पहले ओ पुत्र मंगा जेड़ा परदेस जे मैं आज दी माँ खाना नहीं खांदी अल्लाह जाने ईद आली रात आई शहजादे कातिल दे घर पे समदे आए अजर कुमान अल्लाह माँ हुसैन दी राजी होवे आदन बिस्तर हिक बना मातमेदार शहजादे बिस्तर ते सुतन आदन चिराग बुझाचा ताला लाचा ईद आली रात असा हिक बहे दे गल च बही पा के माँ ते बहना दे हिस्से दे वहन करने मातमेदारो भाई सकलैन जे हुक्म लिते वत जितने अजादार बैठे हो मुस्लिम दी जोड़ी दी गुरबत रज के उस इमाम नु पुरसा देने हैं जेड़ा आज ही गैबत च खून बैठा रोंदा है अजादारो एडो शहजादे सुतन मोमना अंदर आइए सहने च अध रात दा टाइम है या हारिस हरामी घर च दाखिल हो जाए सवारी थकी हुई है अमामा खुल के गल चाया हुआ सी पसीने तो शराब बोरे मैं वहन करन लगा मोमना खाना पेश कीता है आदे ना खांदा आदिए क्यों ना खांदा हरामी आदे लबसिन तक खासा पुछ दिए कौन आदे मुस्लिम दे यतीम अल्लाह मान माँ हुसैन दी राजी होवे रो के आदिए कमीना कोई पिया खुलावे बतूल देवाल तू न खुला अजादारो एक नींद नहीं आई इस तराब दी हालत सुते इडू अध रात द टाइम है हई ईद आली रात शहजादिया को माँ खा बिच मिली है अम्मा अम्मा दे वैन बुलंदो है इब्राहिम दवैन आए मोहम्मद जाने मैनू माँ मिली है अजादारो मोहम्मद दवैन आए इब्राहिम ते को माँ मिली है मैं को मचाया यहाँ ना लाया आधे रुखसारा ते बोस देंदी आई चोटियां सुमदी आई आधी आई कातिल दे घर सम पे हो अजादारो ईद आली रात आई जदा माँ मिली वत याद नहीं रिया कातिल दा घर है अम्मा अम्मा दे वैन बुलंदो एन ओ जवानो हरामी दे कन्ना ते आवाज आई है घर आली को बैठा जगेंदा याद है जाग ए कहंदे बाले आदिए कमीना मैनो कर भाई मौला पुरसा कबूल करी जवानी नसीब हुई घर आली को बैठा जगें याद जागे कहंदे बालें मोमना दी आवाज आंदी है संभो गए हमसाया दे बाल सेन जिणक देख याद ले जा दसेंदा ए रुले होए यतीमे आदेन लगदा है मेरे मकान दी छत बैठे रोंदे अल्लमान माँ हुसैन दी राजी होवे इवें हक बनदे गरीबां दे गम विच रोवणदा अजादारो मातमियो आदे जल्दी कर मैनू उतले मकान दियां चाबियां ने ओ जवानो मोमना चाबियां दा इनकार कीता है जिथे सत्तर पड़ी अजादारा बेताशा मातम कीता है सांगरिया लियो मोमना चाबियां दा इनकार कीता है इस हरामी ताजिया ना छाया है आके मोमना नू ताजिया ने खड़ा मरेदा है मतालिया ना मुंह मदीने दो फिर गया है बई वधा के आदिए जहरा मेरे वास मोग गए आदिए तू अलमान मैं नौकरा सारे करो मातम जिंदगी दा पता नहीं है जिदा तालिया ने लगन मुंह मदीने दो फिराए बई वधा के आदिए जहरा मेरे वास मोग गए
अजादार मातमियो जितने अजादार है करके रोंदे पयो मेरा घर बानी दी हसीयत ना लाया मेरे हिस्से दी मुकान हो गई है मतल हो रली सैन नाराज होवे दो सत्रह पढ़ छोड़ा ओ जवानो मातमियो जद मोमना जाबियां दा इनकार कीता है इस हरामी भाईजान वजनी पत्थर जाया है मातमियां दा दार पौड़ियां चढ़दा आया है आके ताले ते जरबा खड़ा मरेदा है इवें पड़दा मरेदा ताले ते आ लगदी अम्मा दे जिगर ते अजादारो दहवी जरा भाई ताला त्रुट गया है अंधेरा कमरा है हरामी हाथ वदा मरेदा है झिड़का वदा देंदा है आधा है कौन सैयद इतना जान दे आए ना अर्रा दे लोग मेहमाना ते जुल्म नहीं कर दे ओ जवानो वड़ा मुंह ते हाथ देंदा रिया है छोटे दी आवाज आई तेरे मेहमाना है मेहमान दा लफ़्ज़ा इंदा नजे साथ जुल्फ जाया है जीवे जीवे हाथ चेंदा आया है तलियां फटी दिया आए न हुण वड्डे दे वास मुक गए न रो के पिया दे यतीम भी हाथ असीर भी आ ते मन रब दे ना सवाल कर अलमान अलमान ई में हक अच्छा बाबा मैं ना करा मैं लख दफा मैं हजार दफा वड्डे दे वास मुक गए न हाथ जोड़ के आदे यतीम भी हाथ असीर भी हा ते मन रब दे ना सवाल कर जितना गुलाम मैं साए वैसा मेरे वीर दे छोड़ वाले भाई जाफर जिंदगी दा पता नहीं बाबे ने रिवायत पढ़ी आई मजलिस कर भला बन गई आई इस हरामी उतू न पाए जे थमा कंघियां दे दी आई इन टुराए जिवे जालिम शिकारी परिंदे पकड़ के बाहर आंदा है ओ जवानो पढ़दे आ न मन हो सुकाब दे पंजे वेच ते दो नन्ने बोला बोल फस गए मारी ए जई झाट जुलम दी अलमान अलमान या सैयदा सारे कुर लाओ जिंदगी दा पता नहीं भाई जा फिर बड़ी रूहानियत वाली मजलिस है जितने अजादार आए बैठे हो यकीनन वारिस आ गए न ओ जवानो मातमियो हरामी पौड़ियां लहंदा आया है अजादार पत्थर दा दिल मैदा में नहीं है जिंद सीने च गोश दा दिल तवज्जो कराए ए हरामी पौड़ियां लहंदा आया है भाई जान यारा पौड़ियां रहंदियां है ए दे ज़हन च कोई ज़ुल्म आया है इस हाथ हवा छोड़ा है इब्राहिम दा वैणा है आदर कपड़ा ही तदे ओ मेरी पहचानी फट गई अलमान अलमान अमीर यार जे अजे तक है मैं नौकर जिंदगी दा पता नहीं बड़ी रूहानियत वाली मजलिस है ओ वैण करना चाहना जेंदे वास्ते मेहनत कर आया भाई जा फिर ईद वाली रात गुजर गई शहजादे सतून नाल कैद रहे अल्लादार ईद दी चढ़ाए हर मुसलमान नवे कपड़े पाए न पुत्रां नूं नवे कपड़े पवाए न उंगलियां पकड़ के मस्जिद आले पासे तुर पाए न मुस्लिम दे पुत्र आंदे वेंदे दरा देखदे रहे न ईद नमाज बाद हर मुसलमान सुन्नत इब्राहिमी वास्ते जानवर दी रस्सी नपीए सांगरे आलिओ हरामी लगा आए सो मुस्लिम दे पुत्रां दे गाल रस्सियां पवाईया है न आदे मुसलमान जानवर को से न माए मुस्लिम दे एदी नौ सालां दी धी है जड़ी मकान दे छत चढ़ गई है हकल मार के आदी है कूफे आले भाजाओ ओ मेरे मेहमान फे अलमान अलमान आखरी बंदे तक शामिल हो आखरी बंदे तक भाई जा फिर हो गया ही मेरे हिस्से दी मुकान आखरी वैन अजादारो मातमियो लाया है दरिया दे किनारे आदे जल्दी करो चोले लहाओ वड्डे शहजादे चोला लहाया है छोटे दे हाथ बटना दे रुक गए न भाई जा फिर मजलिस दे बाद घर लगे वजाए कहिंदा पंज साल दा पुत्र होवे ओनू झिड़क दे के आखे चोला लहा उस
पास दौड़ सी जिदे मां बैठी हो सी इस झिड़क नहीं दी इस जोर का तमाचा मारा है वड्डा खड़ा दे फड़ इना लीला अल्लाह जा चोल तेरा देख नहीं सजना दा असमा को जींदे कितने मातमी है कर गिरा पयो शरीयत मुहम्मद आदि हैवान दे सामने हैवान जिबान करो चोट देहदारी आए इस वड्डे दा सार जुदा कीता है इस लाश दरिया च बुकाई है चोट फिरा दा सर चाई वदाए कई वेले सज्जे दौड़दा है वत खब्बे दौड़दा है रो रो के वदा दा है नेत माल करे दी हावे अम ते साडे सामने पे अल्लमान सारे करो सर दा मातम सारे करो सर दा मातम रो रो के वदा दे ने तमान करे दी हावे मां मातमी अदा दार हो रिवायत है मातमी बाबे रपड़ी आई मजलिस कर बला बन गई आई इस दूजे शहजादे दा सर जुदा कीता है लाल दरिया सटी है लाश मुखालिफ सिमत लुड़ पई आए मुसैये मकाम आया है एक जिमीदार है आदे मर वन्या मंजर न देखा आदे दरिया दा किनारा है एक मजदूर आई जेंदे खुले वाला है जेंदे हाथ पासे ते आए आदि आई मैं केत केत रोवा ओ मैं दरिया अल्लाह लानतुल्लाह अल कौम जालिम बर मोहम्मद वाले मोहम्मद।